मेडिकल साइंस लगातार लोगों की जान बचाने के लिए अगे दी अगे तरक्की करती जा रही है। हौली हौली इस तरह के प्रोसैस के तहत जिहड़े हैगे बॉडी के पार्ट्स या फिर जिहड़े अंग ने वो ट्रांसप्लांट करन दा जिहड़ा हैगा प्रोसैस शुरू होया और अनेक लोगों की जान बची। खूनदान असी देखिया, अंग दान की गल हुंदी है, अखां दान की गल हुंदी है, पर हुण स्किन दान करन दे लई भी सुनेहा आ गया। जी हाँ, चंडीगढ़ PGI ने हुण स्किन बैंक है जिहड़ा वह शुरू कर दिता है। स्किन बैंक का मतलब की है ते इहदे फायदे किहनूं होणगे ते किहदी जान जिहड़ी उह बचाई जा सकेगी। असी PGI दे विच इस वेले मौजूद हाँ डॉक्टर प्रमोद कुमार प्रोफेसर ने प्लास्टिक सर्जरी दे और इन्होंने अपने हाथी अनेक लोगों जिहड़ा हैगा जीवन दान कहांगे, क्योंकि जो किसी की चमड़ी सड़ जाती है, खराब हो जाती है, कोई हादसा वापर जाता तो उसकी जिंदगी अधूरी हो जाती है, तो उन्होंने तुम कंप्लीट करने की कोशिश करते हो। तो मैं समझना चाहूँगा जिहड़ा तुम स्किन बैंक की हुण गल की है, शब्द नवा मेरे लिए, तो स्किन बैंक की है? स्किन बैंक ये स्किन बैंक तो मैं तुम्हें यह समझाना चाहवागा कि जिहड़ी स्किन जिवें ब्लड बैंक हुंदा जिहदे विच आपां डोनेटेड ब्लड रख सकते हैं, प्रिजर्व कर सकते हैं, तो उसकी क्वालिटी नूं मेनटेन कर सकते हैं। इस तरह स्किन बैंक के भी असी जिहड़े मरीज की किसी कारण डैथ हो जाती है, नैचुरल कॉजेज कारण डैथ हो जाती है, उन्होंने कंडीशन के असी उन्हों की स्किन हार्वेस्ट कर सकते हैं। हार्वेस्ट तो मतलब है कि एक प्याज के नालों भी छिलके नालों भी पतली लेयर असी उन्हों की स्किन हार्वेस्ट करते हैं, वो कवर्ड एरिया तो करते हैं जिहड़ा कि उन्हों की थाइज होंगे है तो लैगज होंगे है, इतों हार्वेस्ट करके असी उन्होंने प्रिजर्व करते हैं, उन्हों इन्फेक्शन फ्री करते हैं, तो यह सारा कुछ होने तो बाद फिर उसनों असी प्रिजर्व करके ग्लिसरॉल च रखते हैं। ये असी 5 साल तक रख सकते हैं, तो ये होने तो बाद असी उसनों बर्न दे पेशेंट जिहड़े कि मेजर बर्न दे पेशेंट होंदे हैं, जिवें कि 30-40% बर्न दे पेशेंट होंदे हैं, उन्हां दे विच असी इसनों यूज़ कर सकते हैं। इहदे यूज़ दे नाल जिहड़ा मरीज हुंदा उहनूं बहुत फायदा हो सकदा, जिवें कि जख्म दे उत्ते डोनेटिड स्किन लगाने दे नाल जिहड़े उन्हां दे जख्मां दे उत्तों प्रोटीन का रिसाव हो रहा है, पानी का रिसाव हो रहा है, उन्होंने जिहड़ा जख्म खुला पिया जिसके उत्ते बार बार पट्टियां करके इन्फेक्शन का खतरा रहिंदा, ये सब घट जाता है, मरीज का दर्द घट जाता है। समझनी चाहूंगा कि स्किन बैंक पहला इतने नॉर्दन इंडिया दे विच पंजाब हरियाणा हिमाचल, क्योंकि PGI सब तो वड्डा हस्पताल है जिथों जीवन दान मिलता लोगों नूं, की इतने आस पास इस तो पहला सी जां ये पहला शुरू कर रहे हो? नहीं, ये नॉर्थ इंडिया का सब तो पहला स्किन बैंक है, इस तो पहला दिल्ली दे विच एम्स संस्थान दे विच जुलाई विच शुरू होया, बट नॉर्थ रीजन दा ये सब तो पहला स्किन बैंक है। अच्छा, एक चीज होर समझनी चाहूंगा, ये स्किन जिहड़ी वो डोनेट कौन कर सकदा है? दान अगर किसी ने करनी है, क्योंकि अखां दान, बॉडी दे पार्ट्स दान, असीं देखदे बड़े वड्डे वड्डे इस तरह के केस देखने मिले ने जिन्होंने अपने बच्चे दे पार्ट्स जिहड़े ने बॉडी दे दित्ते ने, तां कौन लोग जिहड़े ने वह अपने शरीर का जिहड़ा मेजर पार्ट स्किन है जिहड़ी वह दान कर सकते ने? जी बिल्कुल, कोई भी बंदा जिसकी नैचुरल कॉज करके डैथ हुई है, जिहदी की उम्र 18 साल तो उपर है, वह डोनेट कर सकता है। उपर की एज की कोई लिमिट नहीं हैगी, कोई भी डोनेट कर सकता है। डोनेशन दे विच सिर्फ कुछ गल्लां दा सानू ध्यान रखना है, जे मान लो सानू पहला तो पता है कि किसी की कोई सैप्टिक इन्फेक्शन करके डैथ हुई है, किसी नू पहला तो पता है कि पीले की बीमारी है, किसी नू पहला तो पता है कि उन्हूं वड्डा कैंसर फैलिया होया उहदे शरीर दे विच, या उहदे जख्म शरीर दे उत्ते पहले ही जख्म इन्ने ज़्यादा है चमड़ी दे चोट लगन करके, या कोई अल्सर या इस तरह की बीमारी होने करके, इन्हां कंडीशन नू छड्ड के बाकी सारे दे विच 18 साल तो किसी भी वध उम्र के बंदे की असी चमड़ी लै सकते हैं। अच्छा, एक चीज़ होर, क्योंकि बड़ा जरूरी है ये चीज क्लीयर करना कि नैचुरल डैथ दे विच जिहड़ी है स्किल ली जा सकती है, या किसी की किसी हादसे दे विच जान चली जाती है, जिदा बाकी बॉडी पार्ट्स का असीं भी देखते हैं कि हादसे दे विच जान चली गई तो यूज हो जाता है, तो कि स्किन है जिहड़ी इहदे लई कोई इस तरह की शर्त है या फिर किसी की भी लै सकदे? नहीं नहीं, शर्त का मतलब है कि नैचुरल डैथ मीनस के उहदे विच कोई पहला कोई पहले तो कोई बीमारी नहीं सी शरीर दे विच, चाहे हादसे च होई एक्सीडेंट च होई है, सारे वाले केसिस दे विच भी असी स्किन हार्वेस्ट कर सकते हैं। बल्कि PGI दे विच असी पहला जिहड़ा कि साडा ब्रेन डेड डोनेशन दा प्रोग्राम चल रहा है, जिहदे विच हार्ट लंग गुरदे ये सारा कुछ डोनेट हो रहा है, लीवर डोनेट हो रहा है, ਇਹਨਾਂ ਮਰੀਜ਼ਾਂ ਦੇ ਵਿੱਚ ਅਸੀਂ ਸ਼ੁਰੂ ਕਰਾਂਗੇ ਸਕਿਨ ਡੋਨੇਸ਼ਨ। ਅੱਛਾ, ਇਸ ਤੋਂ ਪਹਿਲਾਂ ਜਦੋਂ ਇੱਥੇ ਤੁਹਾਡੇ ਕੋਲ ਨਹੀਂ ਸੀ ਤਾਂ ਫਿਰ ਜਦੋਂ ਤੁਸੀਂ ਸਕਿਨ ਟ੍ਰਾਂਸਪਲਾਂਟ ਕਿਸੇ ਦੀ ਕਰਦੇ ਸੀ ਉਹਦੇ ਲਈ ਫਿਰ ਤੁਹਾਨੂੰ ਕਿੰਨੇ ਕੁ ਚੈਲੰਜ ਆ ਜਿਹੜੇ ਉਹਨਾਂ ਸਾਹਮਣਾ ਕਰਨਾ ਪੈ ਰਿਹਾ ਸੀ, ਜਾਂ ਕਿੱਥੋਂ ਤੁਹਾਨੂੰ ਇਹਦੇ ਲਈ ਹੈਲਪ ਲੈਣੀ ਪੈ ਰਹੀ ਸੀ, ਜਾਂ ਫਿਰ ਇਹਦਾ ਕੋਈ ਹੋਰ ਰਸਤਾ ਤੁਸੀਂ ਦੇਖ ਰਹੇ ਸੀ?
ਨਹੀਂ ਉਸ ਵੇਲੇ ਇਸ ਦਾ ਕੋਈ ਰਸਤਾ ਅਵੇਲੇਬਲ ਨਹੀਂ ਸੀ ਸਾਨੂੰ ਮਰੀਜ਼ਾਂ ਨੂੰ ਪੱਟੀਆਂ ਦੇ ਨਾਲ ਹੀ ਕੋਸ਼ਿਸ਼ ਕਰਨੀ ਪੈਂਦੀ ਸੀ ਬਟ ਉਸ ਦੇ ਨਾਲ ਰਿਸਕ ਇਹ ਰਹਿੰਦਾ ਸੀ ਕਿ ਕਦੀ ਵੀ ਜ਼ਖਮ ਦੇ ਵਿੱਚ ਇਨਫੈਕਸ਼ਨ ਫੈਲ ਸਕਦਾ ਸੀਗਾ ਜਿਹਦੇ ਨਾਲ ਮਰੀਜ਼ ਦੀ ਜਾਨ ਦਾ ਖਤਰਾ ਰਹਿੰਦਾ ਸੀ ਯਾਨੀ ਕਿ ਸਕਿਨ ਟ੍ਰਾਂਸਪਲਾਂਟ ਦਾ ਇੱਥੇ ਹੁਣ ਨਵਾਂ ਟ੍ਰੀਟਮੈਂਟ ਆ ਜਿਹੜਾ ਉਹ ਇੱਕ ਤਰ੍ਹਾਂ ਦਾ ਸ਼ੁਰੂ ਹੋਣ ਜਾ ਰਿਹਾ ਹੋ ਗਿਆ ਕਹਾਂਗੇ ਕਿ ਸਕਿਨ ਜਿੱਦਾਂ ਹੀ ਕੋਈ ਡੋਨੇਟ ਕਰੇਗਾ ਤਾਂ ਤੁਸੀਂ ਅੱਗੇ ਜ਼ਰੂਰਤਮੰਦ ਪੇਸ਼ੈਂਟ ਦੇ ਜਿਹੜਾ ਹੈਗਾ ਉਹਦਾ ਇਸਤੇਮਾਲ ਕਰੋਗੇ ਉਹਨੂੰ ਠੀਕ ਕਰੋਗੇ ਜੀ ਹਾਂ ਬਿਲਕੁਲ ਅੱਛਾ ਇੱਕ ਚੀਜ਼ ਹੋਰ ਜਿੱਦਾਂ ਹੀ ਦੇਖਦੇ ਕਿ ਐਸਿਡ ਅਟੈਕ ਆ ਜਾਂ ਇੱਦਾਂ ਦੇ ਕਈ ਵਾਰੀ ਬਰਨ ਵਾਲੇ ਕੇਸ ਨੇ ਉਹਨਾਂ ਦੀ ਵਿਚਾਰਿਆਂ ਦੀ ਸ਼ਕਲ ਬਦਲ ਜਾਂਦੀ ਹੈ ਬੋਡੀ ਦੇ ਪਾਰਟਸ ਜਿਹੜੇ ਖਰਾਬ ਹੋ ਜਾਂਦੇ ਤਾਂ ਉਹਨਾਂ ਦੇ ਲਈ ਵੀ ਇਹ ਵਰਦਾਨ ਸਾਬਤ ਹੋਏਗਾ ਜਿਹੜੇ ਅਕਿਊਟ ਕੇਸ ਹੁੰਦੇ ਅਕਿਊਟ ਕੇਸ ਮਤਲਬ ਜਿਹੜਾ ਹੁਣੇ ਤਾਜ਼ਾ ਤਾਜ਼ਾ ਜਲ ਕੇ ਆਇਆ ਤਾਂ ਐਸਿਡ ਅਟੈਕ ਦੇ ਵਿਕਟਿਮ ਦੇ ਵਿੱਚ ਜਿਹੜੀ ਚਮੜੀ ਹੈ ਉਹ ਐਸਿਡ ਦੇ ਅਸਰ ਕਰਕੇ ਬਹੁਤ ਗਹਿਰੀ ਜਲਦੀ ਹੈ ਅਤੇ ਇਹੋ ਜਿਹੇ ਮਰੀਜ਼ਾਂ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਲਈ ਜ਼ਰੂਰੀ ਹੁੰਦਾ ਕਿ ਜਿਹੜਾ ਉਹਨਾਂ ਦਾ ਵਿਕ੍ਰਿਤ ਹਿੱਸਾ ਹੈਗਾ ਸਰੀਰ ਦਾ ਜਿਹੜਾ ਜਲ ਗਿਆ ਸੜ ਗਿਆ ਉਹ ਚਮੜੀ ਨੂੰ ਅਸੀਂ ਓਪਰੇਸ਼ਨ ਰਾਹੀਂ ਕੱਟ ਕੇ ਕੱਢ ਦਿੰਦੇ ਹਾਂ ਬਟ ਇਮੀਡੀਏਟਲੀ ਉਹ ਇੰਨਾ ਖਰਾਬ ਹੁੰਦਾ ਹੈਗਾ ਅਤੇ ਉਸਦੇ ਉੱਤੇ ਸਾਨੂੰ ਕੁਝ ਟੈਂਪਰੇਰੀ ਸਕਿਨ ਕਵਰ ਹੀ ਚਾਹੀਦਾ ਹੈ ਸਕਿਨ ਬੈਂਕ ਇਹੋ ਜਿਹੇ ਕੇਲੇਸਿਸ ਦੇ ਵਿੱਚ ਬੂੰਦ ਦੀ ਤਰ੍ਹਾਂ ਕੰਮ ਕਰੇਗਾ ਤਾਂ ਕਿ ਜਦੋਂ ਉਹਨਾਂ ਦਾ ਜ਼ਖਮ ਪ੍ਰੋਪਰ ਉਹਨਾਂ ਦੀ ਸਕਿਨ ਦੇ ਨਾਲ ਹੀ ਕਵਰ ਹੋਣ ਲਈ ਤਿਆਰ ਹੋ ਜਾਏ ਅਤੇ ਉਸ ਵੇਲੇ ਤੱਕ ਸਕਿਨ ਬੈਂਕ ਦੀ ਜਿਹੜੀ ਸਕਿਨ ਹੈ ਉਹ ਉਹਨਾਂ ਦੀ ਜ਼ਖਮ ਨੂੰ ਤਿਆਰ ਕਰਨ ਵਿੱਚ ਮਦਦ ਕਰੇਗੀ ਇਨਫੈਕਸ਼ਨ ਤੋਂ ਬਚਾਏਗੀ ਅਤੇ ਉਹਨਾਂ ਦੀ ਜਿਹੜੀ ਡਿਫੋਰਮਿਟੀ ਹੈ ਜਾਂ ਡਿਸਫਿਗਰਮੈਂਟ ਹੈ ਉਹ ਘੱਟ ਤੋਂ ਘੱਟ ਬਣੇਗੀ ਇੱਕ ਚੀਜ਼ ਹੋਰ ਸਮਝਾਓ ਜੇ ਕਿਸੇ ਨੇ ਇਸ ਡਿਸੀਜਨ ਲੈ ਲਿਆ ਕਿ ਉਹਨਾਂ ਨੇ ਆਪਦੀ ਸਕਿਨ ਹੈ ਜਿਹੜੀ ਉਹ ਡੋਨੇਟ ਕਰਨੀ ਹੈ ਤਾਂ ਉਹ ਸਕਿਨ ਡੋਨੇਟ ਕਰਨ ਦੇ ਲਈ ਉਹ ਕਿਹਨੂੰ ਫੋਨ ਕਰੇਗਾ ਜ਼ਿਆਦਾਤਰ ਕੇਸਿਸ ਦੇ ਵਿੱਚ ਇਹ ਹੁੰਦਾ ਕਿ ਅਸੀਂ ਚਾਹੁੰਦੇ ਹਾਂ ਪਰ ਕਿਹਨੂੰ ਸੰਪਰਕ ਕਰੀਏ ਪੀਜੀਆਈ ਦਾ ਡਾਇਰੈਕਟ ਕਰਨਾ ਵੀ ਐਡਾ ਈਜ਼ੀ ਨਹੀਂ ਕਿ ਐਡਾ ਵੱਡਾ ਹਸਪਤਾਲ ਪਤਾ ਹੀ ਨਹੀਂ ਲੱਗਦਾ ਕਿਹਦੇ ਨਾਲ ਕੰਟੈਕਟ ਕਰਨਾ ਹੋਵੇਗਾ ਔਰ ਉਹਦੇ ਲਈ ਪ੍ਰੋਸੀਜਰ ਕੀ ਰਹੇਗਾ ਇਹ ਥੋੜ੍ਹਾ ਕਲੀਅਰ ਕਰੋ ਇਹਦੇ ਲਈ ਸਾਡਾ ਸ਼ੁਰੂ ਦੇ ਵਿੱਚ ਅਸੀਂ ਪਹਿਲੇ 3 ਮਹੀਨਿਆਂ ਦੇ ਵਿੱਚ ਅਵੇਅਰਨੈਸ ਹੀ ਕ੍ਰੀਏਟ ਕਰਨੀ ਹੈ ਜਿਸ ਦੇ ਵਿੱਚ ਸਾਡਾ ਮੈਕਸੀਮਮ ਫੋਕਸ ਰਹੇਗਾ ਕਿ ਜਿਹੜੀ ਸਾਡੀ ਅੱਜ ਬੁੱਕਲੈਟ ਰਿਲੀਜ਼ ਹੋਈ ਹੈ ਜਿਹਦੇ ਵਿੱਚ ਅਸੀਂ ਇਹ ਬੁੱਕਲੈਟ ਸਾਡੀ ਰਿਲੀਜ਼ ਹੋਈ ਹੈ ਠੀਕ ਹੈ ਇਹਦੇ ਰਾਹੀਂ ਇਹਦੇ ਉੱਤੇ ਫੋਨ ਨੰਬਰ ਅਵੇਲੇਬਲ ਹੈ ਇਹਦੇ ਰਾਹੀਂ ਅਸੀਂ ਮੈਕਸੀਮਮ ਅਵੇਅਰਨੈਸ ਕ੍ਰੀਏਟ ਕਰਾਂਗੇ ਲੋਕਾਂ ਦੇ ਵਿੱਚ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਕਿਨ ਕਦੋਂ ਡਾਨ ਕਰ ਸਕਦੇ ਹਾਂ ਕਦੋਂ ਨਹੀਂ ਕਰ ਸਕਦੇ ਕੀ ਕੌਂਟਰਾਇੰਡੀਕੇਸ਼ਨਸ ਹੈ ਕਿਸ ਤਰ੍ਹਾਂ ਹੈਲਪ ਕਰੇਗੀ ਸਕਿਨ ਡੋਨੇਸ਼ਨ ਹੋਣ ਤੋਂ ਬਾਅਦ ਸਰੀਰ ਦੇ ਉੱਤੇ ਕਿਸ ਤਰ੍ਹਾਂ ਦੀ ਵਿਕ੍ਰਿਤੀ ਆਏਗੀ ਕਿ ਸਰੀਰ ਵਿਗੜ ਤਾਂ ਨਹੀਂ ਜਾਏਗਾ ਕੋਮਨ ਕੁਐਸਚਨ ਜਿਹੜੇ ਕਿ ਆਮ ਬੰਦੇ ਦੇ ਹੁੰਦੇ ਆ ਇਹ ਅਵੇਅਰਨੈਸ ਕ੍ਰੀਏਟ ਕਰਾਂਗੇ ਇਸੇ ਵਿੱਚ ਹੀ ਸਾਡਾ ਇੱਕ ਫੋਨ ਨੰਬਰ ਅਵੇਲੇਬਲ ਰਹੇਗਾ ਜਿਹੜਾ ਕਿ 24 ਘੰਟੇ ਚੱਲਦਾ ਰਹੇਗਾ ਇਹਦੇ ਉੱਤੇ ਕਦੇ ਵੀ ਕੋਈ ਕਾਲ ਕਰ ਸਕਦਾ ਹੈਗਾ ਜੇ ਉਹ ਡੋਨੇਸ਼ਨ ਦੇ ਲਈ ਰਾਜ਼ੀ ਹੈਗੇ ਅੱਛਾ ਇੱਕ ਚੀਜ਼ ਸਮਝਾਓ ਮੰਨ ਲਓ ਕਿਸੇ ਨੇ ਡੋਨੇਟ ਕਰਨੀ ਹੈ ਸਕਿਨ ਉਹਦੇ ਕੋਲ ਟਾਈਮਿੰਗ ਕੀ ਹੈ ਕਿ ਜੇ ਉਹਨਾਂ ਦੇ ਘਰੇ ਡੈਥ ਹੋਈ ਹੈ ਪਹਿਲਾਂ ਤਾਂ ਅਗਲੇ ਨੂੰ ਸਮਝ ਨਹੀਂ ਆਉਂਦਾ ਕਿ ਕੀ ਵਾਪਰ ਗਿਆ ਕਿੰਨਾ ਟਾਈਮ ਉਹਨਾਂ ਕੋਲ ਮੌਕਾ ਹੈ ਕਿ ਉਹ ਆਪਦੇ ਉਸ ਪਰਿਵਾਰ ਦੇ ਮੈਂਬਰ ਨੂੰ ਇਕੱਲੀ ਸਕਿਨ ਦੇ ਰੂਪ ਦੇ ਵਿੱਚ ਜਿੰਦਾ ਰੱਖ ਸਕਣਗੇ ਉਹ ਜਿਹੜੇ ਆਪਣੀ ਇੱਥੇ ਦੀ ਪੰਜਾਬ ਤੇ ਨਾਰਦਰਨ ਰੀਜਨ ਦੀ ਮੌਸਮ ਦੇ ਹਾਲਾਤ ਹੈ ਆਪਣੀ ਇੱਥੇ ਆਮ ਕਰਕੇ ਗਰਮ ਮੌਸਮ ਹੁੰਦਾ ਹੈ ਇਹੋ ਜਿਹੀ ਹਾਲਤ ਦੇ ਵਿੱਚ ਸਾਨੂੰ ਮਿਨੀਮਮ 6 ਘੰਟੇ ਦੇ ਅੰਦਰ ਅੰਦਰ ਸਕਿਨ ਹਾਰਵੈਸਟ ਕਰਨੀ ਪੈਂਦੀ ਹੈ ਆਫਟਰ ਡੈਥ 6 ਘੰਟੇ ਦੇ ਵਿੱਚ ਜਿਹੜੀ ਹੈਗੀ ਉਹ ਡੋਨੇਟ ਕੀਤੀ ਜਾ ਸਕਦੀ ਜੀ ਹਾਂ ਬਿਲਕੁਲ ਬਿਲਕੁਲ ਅੱਛਾ ਉਹਦੇ ਲਈ ਪ੍ਰੋਸੀਜਰ ਕੀ ਰਹੇਗਾ ਤੁਹਾਡੀ ਟੀਮ ਜਾਏਗੀ ਕਿਸ ਤਰ੍ਹਾਂ ਜਾਂ ਹੁਣ ਪੇਸ਼ੈਂਟ ਉਹਨੂੰ ਜਿਹਦੀ ਡੈਥ ਹੋਈ ਉਹਨੂੰ ਲੈ ਕੇ ਆਉਣਾ ਹੋਏਗਾ ਇਹ ਵੀ ਥੋੜ੍ਹਾ ਕਲੀਅਰ ਕਰਨੀ ਇਹਦੇ ਲਈ ਜਦੋਂ ਵੀ ਸਾਨੂੰ ਕਾਲ ਰਿਸੀਵ ਹੋਏਗੀ ਡੋਨੇਸ਼ਨ ਦੇ ਲਈ ਅਸੀਂ ਉਹਨਾਂ ਦਾ ਡੈਥ ਸਰਟੀਫਿਕੇਟ ਵੈਰੀਫਾਈ ਕਰਾਂਗੇ ਅਤੇ ਦੂਜੀ ਚੀਜ਼ ਉਹਨਾਂ ਦਾ ਰਜ਼ਾਮੰਦੀ ਵੈਰੀਫਾਈ ਕਰਾਂਗੇ ਜਿਹੜੀ ਕਿ ਆਫੀਸ਼ੀਅਲ ਹੈ ਗਵਰਨਮੈਂਟ ਆਫ ਇੰਡੀਆ ਦਾ ਇੱਕ ਕੰਸੈਂਟ ਫਾਰਮ ਬਣਿਆ ਹੋਇਆ ਹੈ ਜਦੋਂ ਇਹ ਦੋ ਚੀਜ਼ਾਂ ਹੋ ਜਾਣਗੀਆਂ ਅਤੇ ਉਸ ਤੋਂ ਬਾਅਦ ਅਸੀਂ ਮਰੀਜ਼ ਦੀ ਫੋਨ ਦੇ ਰਾਹੀਂ ਮੇਜਰ ਜਿਹੜੀ ਚੀਜ਼ਾਂ ਜਿਹਦੇ ਜਿਨ੍ਹਾਂ ਦੇ ਹੋਣ ਦੇ ਹਾਲਤ ਦੇ ਵਿੱਚ ਆਪਣੀ ਸਕਿਨ ਨਹੀਂ ਲੈ ਸਕਦੇ ਉਹ ਰੂਲ ਆਊਟ ਕਰਾਂਗੇ ਇਹ ਸਭ ਹੋਣ ਦੇ ਹਾਲਤ ਦੇ ਵਿੱਚ ਫਿਰ ਅਸੀਂ ਸਾਡੀ ਜਿਹੜੀ ਟੀਮ ਹੈ ਉਹ ਮਰੀਜ਼ ਦੇ ਘਰ ਜਾਏਗੀ ਅਤੇ ਉੱਥੋਂ ਹਾਰਵੈਸਟ ਕਰੇਗੀ ਅਤੇ ਹਾਰਵੈਸਟ ਹੋਣ ਦਾ ਟਾਈਮ ਜਿਹੜਾ ਹੁੰਦਾ ਉਹ 30 ਤੋਂ 35 ਮਿੰਟ ਜਾਂ 45 ਮਿੰਟ ਤੱਕ ਮੈਕਸੀਮਮ ਲੱਗਦਾ ਹੈਗਾ ਇੱਕ ਤੁਸੀਂ ਪਹਿਲਾਂ ਖੁਦ ਹੀ ਗੱਲ ਕਰ ਰਹੇ ਸੀ ਉਹ ਵੀ ਮੈਂ ਕਲੀਅਰ ਕਰਨੀ ਚਾਹੂੰਗਾ ਕਿਉਂਕਿ ਹਰ ਕਿਸੇ ਨੂੰ ਹੁੰਦਾ ਕਿ ਉਹਦੇ ਪਰਿਵਾਰ ਦਾ ਜੀ ਜਾ ਰਿਹਾ ਤਾਂ ਉਹਦੀ ਬੋਡੀ ਨਾਲ ਕੋਈ ਛੇੜਛਾੜ ਉਸ ਤਰ੍ਹਾਂ ਦੀ ਨਾ ਹੋਵੇ ਤਾਂ ਉਹ ਜਿਸ ਤਰ੍ਹਾਂ ਤੁਸੀਂ ਆਪ ਹੀ ਦੱਸ ਰਹੇ ਸੀ ਕਿ ਜਦੋਂ ਤੁਸੀਂ ਹਾਰਵੈਸਟ ਕਰ ਲਓਗੇ ਸਕਿਨ ਨੂੰ ਤਾਂ ਉਹਦੀ ਦਿੱਖ ਦੇ ਵਿੱਚ ਜਾਂ ਉਹਦੀ ਬੋਡੀ ਦੇ ਵਿੱਚ ਕੋਈ ਇੱਦਾਂ ਦੀ ਚੇਂਜਸ ਤਾਂ ਨਹੀਂ ਆਉਣਗੇ ਕਿ ਉਹ ਸਾਰੀ ਉਮਰ ਉਸ ਚੀਜ਼ ਦੇ ਲਈ ਬੰਦੇ ਨੂੰ ਡਰ ਜਾ ਰਹਿੰਦਾ ਨਹੀਂ ਦੇਖੀ ਜਿਹੜੀ ਸਕਿਨ ਹੈ ਉਹ ਅਸੀਂ ਜਦੋਂ ਬਿਲਕੁਲ ਕੋਸ਼ਿਸ਼ ਕਰਾਂਗੇ ਜਿਹੜਾ ਮਰੀਜ਼ ਦਾ ਜਿਹੜਾ ਕਵਰਡ ਹਿੱਸਾ ਹੁੰਦਾ ਜਿਨ੍ਹਾਂ ਦੀ ਡੈਥ ਹੋ ਗਈ ਹੈ ਉਹ ਕਵਰਡ ਏਰੀਆ ਤੋਂ ਲਵਾਂਗੇ ਕਵਰਡ ਏਰੀਆ ਤੋਂ ਮਤਲਬ ਹੈ ਅਸੀਂ ਉਹਨਾਂ ਦੀ ਅਪਰ ਥਾਈਸ ਤੋਂ ਲਵਾਂਗੇ ਅਤੇ ਜੇ ਕੰਸੈਂਟ ਦੇਣਗੇ ਤਾਂ ਲੈਗਸ ਤੋਂ ਲਵਾਂਗੇ ਇਸ ਤੋਂ ਇਲਾਵਾ ਅਸੀਂ ਬੈਕ ਤੋਂ ਲੈ ਸਕਦੇ ਹਾਂ ਕਿ ਜਿਹੜੀ ਕਿ ਹਮੇਸ਼ਾ ਕਵਰਡ ਰਹਿੰਦੀ ਹੈ ਅਤੇ ਇਹ ਜਿਹੜੀਆਂ ਸਾਮਾਂ ਇਹਨਾਂ ਨੂੰ ਸਕਿਨ ਗ੍ਰਾਫਟ ਹਾਰਵੈਸਟ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਡਰੈਸਿੰਗ ਕਰਕੇ ਪੂਰਾ ਕਵਰ ਕਰ ਦਿਆਂਗੇ ਇਹੋ ਜਿਹੇ ਜ਼ਖਮ ਦੇ ਉੱਤੋਂ ਕਦੀ ਵੀ ਕੋਈ ਬਲੱਡ ਜਾਂ ਪਾਣੀ ਦਾ ਕੋਈ ਰਿਸਾਵ ਨਹੀਂ ਹੁੰਦਾ ਹੈਗਾ ਇਹ ਡਰਾਈ ਰਹਿੰਦਾ ਹੈਗਾ ਇੱਥੇ ਸਿਰਫ ਪੱਟੀ ਕਰਨ ਦੀ ਲੋੜ ਹੈ ਅਤੇ ਕਵਰਡ ਏਰੀਆ ਤੋਂ ਲਵਾਂਗੇ ਤਾਂ ਬਾਹਰ ਕੁਛ ਦਿਖੇਗਾ ਹੀ ਨਹੀਂ
अच्छा ਤੁਸੀਂ ਲੋਕਾਂ ਨੂੰ ਇਸ ਵੇਲੇ ਜੋ ਸਾਨੂੰ ਦੇਖ ਰਹੇ ਨੇ ਕੀ ਮੈਸੇਜ ਦੇਣਾ ਚਾਹੋਗੇ ਕੀ ਕਹਿਣਾ ਚਾਹੋਗੇ ਕਿ ਡੋਨੇਸ਼ਨ ਵਾਲੇ ਪਾਸੇ ਜੇ ਲੋਕਾਂ ਨੂੰ ਆਪਾਂ ਪ੍ਰੇਰਿਤ ਕਰਕੇ ਅੱਗੇ ਲੈ ਕੇ ਆਉਣਾ ਦਾ ਮੈਂ ਸਿਰਫ ਇਹੀ ਸੁਨੇਹਾ ਦੇਣਾ ਚਾਹੂੰਗਾ ਕਿ ਅੰਗ ਦਾਨ ਤੇ ਟਿਸ਼ੂ ਦਾਨ ਦੁਨੀਆ ਦਾ ਸਭ ਤੋਂ ਵੱਡਾ ਦਾਨ ਹੈ ਜੇ ਅਸੀਂ ਇਹ ਕਰ ਸਕਦੇ ਹਾਂ ਤੇ ਸਾਡੀ ਜੀਵਨ ਸਫਲ ਹੋ ਜਾਏਗਾ ਆਪਾਂ ਸਭ ਤੋਂ ਵੱਧ ਆਪਾਂ ਕਹਿੰਦੇ ਹਾਂ ਕਿ ਆਪਾਂ ਕਿਸੇ ਨੂੰ ਇੱਕ ਤਰ੍ਹਾਂ ਇੱਕ ਜੀਵਨ ਦਾਨ ਦੇ ਸਕਦੇ ਹਾਂ ਇਸ ਰਾਹੀਂ ਤੇ ਇੱਕ ਬੰਦਾ ਜੇ ਸਕਿਨ ਡੋਨੇਟ ਕਰਦਾ ਉਹ 10 ਲੋਕਾਂ ਨੂੰ ਜੀਵਨ ਦਾਨ ਦੇ ਸਕਦਾ ਅੱਛਾ ਮਾਫ ਕਰਨਾ ਜਾਂਦੇ ਜਾਂਦੇ ਇੱਕ ਚੀਜ਼ ਹੋਰ ਪੁੱਛ ਲਵਾਂ ਕਿ ਇੱਕ ਤਾਂ ਬਰਨ ਕੇਸਿਸ ਦੇ ਵਿੱਚ ਇਸ ਤੋਂ ਇਲਾਵਾ ਕੋਈ ਹੋਰ ਕੇਸਿਸ ਦੇ ਵਿੱਚ ਵੀ ਸਕਿਨ ਹੈ ਜਿਹੜੀ ਕਿਸੇ ਪੇਸ਼ੈਂਟ ਤੇ ਟ੍ਰਾਂਸਪਲਾਂਟ ਹੋ ਸਕਦੀ ਹੈ ਐਕਸੀਡੈਂਟ ਜਾਂ ਤੁਸੀਂ ਇਹਦੇ ਬਾਰੇ ਬਿਹਤਰ ਦੱਸ ਸਕਦੇ ਜੀ ਹਾਂ ਬਿਲਕੁਲ ਬਰਨ ਤੋਂ ਇਲਾਵਾ ਜਿਵੇਂ ਕਿ ਐਕਸੀਡੈਂਟ ਦੇ ਨਾਲ ਕਿਸੇ ਦੇ ਸਰੀਰ ਦਾ ਮੇਜਰ ਸਕਿਨ ਦਾ ਹਿੱਸਾ ਡੈਮੇਜ ਹੋ ਗਿਆ ਹੈ ਜਾਂ ਕਿਸੇ ਦਾ ਇਨਫੈਕਸ਼ਨ ਦੇ ਕਾਰਨ ਉਹਨਾਂ ਹਿੱਸਾ ਸੜ ਗਿਆ ਹੈਗਾ ਇਹੋ ਜਿਹੇ ਜਾਂ ਡਾਇਬਟਿਕ ਅਲਸਰਸ ਹੁੰਦੇ ਹੈ ਇਹਨਾਂ ਕੇਸਿਸ ਦੇ ਵਿੱਚ ਵੀ ਅਸੀਂ ਜਿਹੜੀ ਡੋਨੇਟਿਡ ਸਕਿਨ ਹੈ ਯੂਜ਼ ਕਰ ਸਕਦੇ ਹਾਂ ਤਾਂ ਇੱਕ ਵੱਡੀ ਕਹਾਂਗੇ ਕਿ ਨੌਰਥਨ ਇਲਾਕੇ ਦੇ ਲਈ ਨੌਰਥ ਇੰਡੀਆ ਦੇ ਲਈ ਇੱਕ ਵੱਡੀ ਦੇਣ ਜਾਂ ਇੱਕ ਪ੍ਰਾਪਤੀ ਕਹਾਂਗੇ ਕਿ ਪੀ ਜੀ ਆਈ ਨੇ ਹੁਣ ਇਹ ਟ੍ਰੀਟਮੈਂਟ ਹੈ ਜਿਹੜਾ ਸਕਿਨ ਬੈਂਕ ਸ਼ੁਰੂ ਕੀਤਾ ਔਰ ਸਕਿਨ ਬੈਂਕ ਦੇ ਵਿੱਚ ਜਿਹੜੇ ਵੀ ਕੋਈ ਸਕਿਨ ਡੋਨੇਟ ਕਰਨਾ ਚਾਹੁਣਗੇ ਤਾਂ ਉਹ ਆਪਣੇ ਪਰਿਵਾਰਕ ਉਸ ਮੈਂਬਰ ਦੀ ਜਿਸਦੀ ਡੈਥ ਹੋ ਚੁੱਕੀ ਹੈ ਉਸਦੀ ਸਕਿਨ ਦਾਨ ਕਰਕੇ ਡੋਨੇਟ ਕਰਕੇ ਕਈਆਂ ਹੋਰਾਂ ਨੂੰ ਜੀਵਨ ਦਾਨ ਹੈ ਜਿਹੜਾ ਉਹ ਦੇ ਸਕਣਗੇ ਤਾਂ ਪੀ ਜੀ ਆਈ ਦੇ ਵਿੱਚ ਪੂਰੇ ਉੱਤਰ ਭਾਰਤ ਦਾ ਇਹ ਪਹਿਲਾ ਸਕਿਨ ਬੈਂਕ ਹੈ ਇਸ ਤੋਂ ਪਹਿਲਾਂ ਬਲੱਡ ਬੈਂਕ ਸੀ ਜਾਂ ਇਸ ਤਰ੍ਹਾਂ ਦੀਆਂ ਅਸੀਂ ਸੁਣਦੇ ਰਹੇ ਕਿ ਖੂਨ ਦਾਨ ਕਰੋ ਜਾਂ ਅੰਗ ਦਾਨ ਕਰੋ ਪਰ ਹੁਣ ਸਕਿਨ ਦਾਨ ਕਿਸੇ ਦੀ ਦਾਨ ਕੀਤੀ ਹੋਈ ਸਕਿਨ ਕਿਸੇ ਦੀ ਡੋਨੇਟ ਕੀਤੀ ਹੋਈ ਸਕਿਨ 5 ਸਾਲ ਤੱਕ ਕਿਸੇ ਪੇਸ਼ੈਂਟ ਤੇ ਜਿਹੜਾ ਹੈਗਾ ਉਸਦਾ ਇਸਤੇਮਾਲ ਕੀਤਾ ਜਾ ਸਕਦਾ ਉਸਦੇ ਨਾਲ ਕਿਸੇ ਨੂੰ ਟ੍ਰੀਟ ਕੀਤਾ ਜਾ ਸਕਦਾ ਇਲਾਜ ਕੀਤਾ ਜਾ ਸਕਦਾ ਉਸਨੂੰ ਜੀਵਨ ਦਾਨ ਦਿੱਤਾ ਜਾ ਸਕਦਾ ਤਾਂ ਪੀ ਜੀ ਆਈ ਹਮੇਸ਼ਾ ਤੋਂ ਜਾਣਿਆ ਜਾਂਦਾ ਹੈ ਕਿ ਇੱਥੇ ਜੀਵਨ ਦਾਨ ਮਿਲਦਾ ਔਰ ਇਹ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੀ ਸਕਿਨ ਸੜ ਗਈ ਹੈ ਕਿਸੇ ਕਾਰਨ ਜਾਂ ਕਿਸੇ ਹਾਦਸੇ ਦਾ ਸ਼ਿਕਾਰ ਹੋਣ ਦੇ ਨਾਲ ਉਹਨਾਂ ਦੀ ਚਮੜੀ ਨੂੰ ਨੁਕਸਾਨ ਪਹੁੰਚਿਆ ਤਾਂ ਉਹਨਾਂ ਲੋਕਾਂ ਦੇ ਲਈ ਇੱਥੋਂ ਦੀ ਡਾਕਟਰਸ ਦੀ ਟੀਮ ਨੇ ਇੱਕ ਵੱਡੀ ਸ਼ੁਰੂਆਤ ਕੀਤੀ ਹੈ ਕੈਮਰਾਮੈਨ ਜਤਿੰਦਰ ਸਿੱਧੂ ਦੇ ਨਾਲ ਨਪਿੰਦਰ ਸਿੰਘ ਬਰਾੜ ਨਿਊਜ਼ 18 ਚੰਡੀਗੜ੍ਹ